अस्सलामुअलैकुम दोस्तों, की हाल चाल सारे लोग का नाम है सागर। दोस्तों आज ब्लॉग करते हैं, आज उम्मीद करेंगे आज ब्लॉग काफी इंटरेस्टिंग मजेदार और काफी पायदार बने। से दोस्तों आज बेसिकली एक आया अपना सरप्राइज जो कि तार तक शेयर करना सी। सो मैं कहो ओपन वीडियो बना के ओपन कर दी, ठीक है। वो आया सी ना गूगल एडसेंस अकाउंट, जरा गूगल एडसेंस यानी कि जिस गूगल एडसेंस की होनी जिद जनाब अपना फाइनली यूट्यूब की तरफों आ चुके वा। तो पर मैं सोचा गत्ता थोड़ा होएगा, पर यह है ना मुलायम जहा वा हो सके, यानी कि पेज जिमें होंगे पेज तरह पेज वा वे नजर आता गया होना। अच्छा तो इस तो फिर ओपन करते हैं वीडियो ना तर तक शेयर करते हैं की बुला वा बरह पिछों की डिटेल आ, तो इस ओपन करते हैं। लाइक दोस्तों आ चुके आप भाई जनाब डेरे तेरे तक अपडेट न चला, हवा काफ़ी ज़्यादा चलने लग पाई है, इतने बहुत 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 अच्छा मौसम हो चुके वा। चेक करो लहलहाती फसलें, चेक करो जनाब बहुत अच्छा सीन बन चुके हैं। बरहाल अज आप जुमा शुमा पढ़ के आ चुके हैं डेरे तो इतने ना हम तुम इतने आए सर जुमा, ठीक है। तुम पहले दस चला ठीक है बीते हुआ परसों का जुमा सही है। सो हूँ जा रहे हैं आप पट्ठे लोकेशन देखते अपना जरा आया बंदा आया कि नहीं, जो पट्ठे पढ़ता वा वो आया कि नहीं, की अपडेट है तक तुम उतनी कुछ दिने। सो दोस्तों अज तो मैं बड़ा एक्साइटिड हाँ क्योंकि अपना गूगल एडसेंस की तरफों की आ चुकी है स्पेशल। पर जनाब एक गल का इशू आ थोड़ा जहा वो ये वा कि मेरे नाँ तो नहीं आई, आदल के नाँ तो आई क्योंकि मेरा शनाती कार्ड वगैरह नहीं ना बनया इस करके। पर जनाब मक्की स्परे वगैरह करवा के हूँ जनाब मक्की थोड़ी ज्यादा ग्रोथ से आई है, तो अगर जनाब उसने कीड़िया वगैरह ने खा खुले से सारी, तो बरह हूँ थोड़ी लहलहा रही है। देखते हैं कदों बनता सैलेज अपना, यानी कदों वड्डी होंगी तो कदों सैलेज बनता। अज शेख पहला डेरे फिर डेरे वापस फिर जा भेज लो जी। डे टू शुरू हो चुके, मिस्त्री भी आ चुके, तो काम भी शुरू हो चुके। कल उस तो पर कर गया सी, अज ना जुमे तो बाद फिर आ शुरू कर लिया। तो मैं पैर ना कर दिया अगे ना, मैं मसा मसा मरना बचिया सिर पार जाना सी मेरा, मैं थले लंघता पाया उतो टायर डिगी थले सीधी मेरे कदमों अच्छा आग लगी। वैसे ना थोड़ा जी फर्क सी गेट का ही है मेरे सिर च होनी सी, कल ही मिस्त्री लगा देख लो, बाकी थे तुम दिखा थले बैठे सही लेवल दे। ओ जनाब दूसरा घर आइए सानू तुहानू अज साड़िया मजदूर की जान दिखावा कि मजदूर की जान कि है जी। ए जी आने के इधर मजदूर है जी, ए तेरी खैर पिछे पिछे सलीमा अगे पट्टी है जी। हूँ अगले टीयर का इंतजार होते हुए अगे सारे टीयर होने जनाब हजे इंतजार हो रहा है, इस करके टैलां सुट रहे, बाकी सारा काम कंप्लीट हो चुका। सब्जियां वेखो आए चोरी तोड़ के बेचता कौन कपड़ा पट्टी वे रुपया जनाब मिस्त्री ना करके इच्छ रख करके लेंदा भाई पट्टी पट्टी अज ही छाल मार पट्टी रन दिया मिस्त्री ने एक उत चढ़िया मिस्त्री एक थले तेरी तस्वीर काली आ रही ना? मेरी तेरी काली आ रही तस्वीर मेरी हाँ पट्टी। लो जी दोस्तों आपा थोड़ा जहाँ की मशहूरी कर दी, आप चले ना हूँ शहर वजह बनिया कि जल्दी जाना पै रहा आपको, मिस्त्री चला गया वा क्योंकि काम शाम मेरा सारा कंप्लीट हो चुका है, तो हूँ चले आप शहर। बाकी अपडेट तुम शहर जाके तुम दी जाएगी की जो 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 कहने चले तुम पता ही है, फिर आप चलते सीन चेक करो उतर बदल विरले विरले बदल तो बारिश शुरू हो चुकी है, आ चेक करो बारिश बहुत तेज बारिश पड़ रही है, आस्ता कर ला
ਪੁਲਦਾ ਪੈਟਰੋਲ ਪੰਪ ਜਿਸ ਤੋਂ ਆਪਾਂ ਤੇਲ ਪਵਾਵਾਂਗੇ ਤੇ ਬੜਾ ਹੁਣ ਬਾਰਿਸ਼ ਥੋੜ੍ਹੀ ਜਿਹੀ ਹਟ ਗਈ ਆ ਸੋ ਹੁਣ ਚੱਲਦੇ ਡਾਇਰੈਕਟ ਆਪਾਂ ਜੀ ਚੱਲਦੇ ਹਾਂ ਚੁੱਕਿਆ ਆਪਾਂ ਮੰਡੀ ਇੱਥੇ ਕਿਆ ਕਰੋ ਨਾਲ ਟਰੈਕਟਰ ਕਪਾਹ ਚੜਿਆ ਇੱਕ ਮਾਲਕਾਂ ਦੇ ਸਾਹਮਣੇ ਚੜਿਆ ਹੁੰਦਾ ਨਾ ਤੇ ਮਾਲਕਾਂ ਨੂੰ ਦੱਸ ਪਾਉਣਾ ਸੀ ਆਹੀ ਗੱਲ ਨਾ ਇੱਥੇ ਬੇਕਦਰੀ ਕਰਦੇ ਆ ਫਸਲ ਦੀ ਆ ਪੈਰਾਂ ਥੱਲੇ ਔਰ ਪੈਰਾਂ ਥੱਲੇ ਮੱਕੀ ਰੁਲਦੀ ਆ ਇੱਥੇ ਜਾਂ ਪਹਿਲਾਂ ਆਪਣਾ ਕੰਮ ਆ ਮੰਡੀ ਮਾਇਆ ਲੈਣੀ ਹੈ ਮਾਇਆ ਲੈਣ ਤੋਂ ਬਾਅਦ ਫਿਰ ਅਗਲਾ ਕੰਮ ਤੁਹਾਨੂੰ ਦੱਸ ਦੇ ਮੰਡੀ ਦੀ ਸਿਚੁਏਸ਼ਨ ਹਰ ਪਾਸੇ ਹੀ ਫੁੱਲ ਭਾਤਾ ਰਸ਼ ਇੱਥੇ ਆ ਮੱਕੀ ਕਪਾਹ ਜੀ ਦੋਸਤੋ ਫਾਈਨਲੀ ਵਿਹਲੇ ਹੋ ਚੁੱਕੇ ਆ ਸਾਡੇ ਦੇਖਦੇ ਦੇਖਦੇ ਅਰਸਲਾਨ ਵੀ ਪਹੁੰਚ ਚੁੱਕਿਆ ਵਾ ਅਰਸਲਾਨ ਵੀ ਪਹੁੰਚ ਚੁੱਕਿਆ ਵਾ ਔਰ ਅਸੀਂ ਦੋਵਾਂ ਉਹ ਵੀ ਆਏਗਾ ਇਹ ਮੋਟਰਸਾਈਕਲ ਦਾ ਅਰਸਲਾਨ ਦਾ ਓਏ ਹਾਏ ਜੀ ਇਹ ਸਾਡਾ ਹਾਲ ਆ ਸਾਡੀਆਂ ਮੱਕੀਆਂ ਵੇਖਦੀਆਂ ਨੇ ਪਈਆਂ ਆਪਾਂ ਅਸੀਂ ਆਹ ਮਹਿੰਗੀਆਂ ਮੱਕੀਆਂ ਲੈ ਖਾਂਦੇ ਆਹ ਆਪਣਾ ਜਿੰਨਾ ਕਿਸਾਨਾਂ ਦਾ ਹਾਲ ਆ ਲਓ ਖਾਨ ਸਾਹਿਬ ਬਿਸਮਿਲਲਾ ਲਓ ਜੀ ਅਸੀਂ ਜਾ ਰਹੇ ਹੋਏ ਆ ਵਾਪਸ ਤੇ ਰਾਸਤੇ 'ਤੇ ਆਪਾਂ ਨੂੰ ਟੱਕਰ ਗਿਆ ਊਂਠ ਅਤੇ ਤੁਹਾਨੂੰ ਦਿਖਾਉਂਦੇ ਹਾਂ ਊਂਠਾਂ ਦੀ ਅਪਡੇਟ ਇਹਨਾਂ ਨੂੰ ਇੰਗਲਿਸ਼ 'ਚ ਕੀ ਕਹੀਦਾ ਕੈਮਲ ਬੈਕ ਦਿਸ ਇਜ ਕੈਮਲ ਇਜ਼ ਵੈਰੀ ਹੰਗਰੀ ਇਜ਼ ਵੈਰੀ very very old and very very young camel is red ਹੈ ਜੀ ਬੱਚੇ ਕੈਮਲਾਂ ਦੇ ਕੈਮਲ ਬੱਚੇ ਇਜ਼ ਵੈਰੀ ਸਟਰੋਂਗ ਜਿਸ ਬੱਚੇ ਹੈ ਸੁਣਾ ਬਾਈ ਕੀ ਹਾਲ ਆ ਹੈਂ ਉਹ ਤਾਂ ਕੀ ਹਾਂ ਕਿੰਗ ਦੇ ਆ ਮੱਝ ਵੇਚ ਦਿੱਤੀ ਆ ਤੇ ਹੁਣ ਲੋਡਿੰਗ ਹੋਣ ਲੱਗੀ ਆ ਮਾਸ਼ਾ ਅੱਲਾ ਤਾਜ਼ਾ ਸੂਈ ਮੱਝ ਚਾਚਾ ਕਦੋਂ ਸੂਈ ਚਾਚਾ ਕਦੋਂ ਸੂਈ ਆ ਸਾਢੇ ਬਾਰੇ ਹੁਣੇ ਜੀ ਸੂਈ ਆ ਕੀ ਦਿੱਤਾ ਓ ਖੈਰ ਓ ਦੇਖੋ ਊਂਠ ਉੱਥੇ ਖੜੋਤੇ ਹੋਏ ਥੋੜ੍ਹਾ ਜਿਹਾ ਇੱਧਰ ਵਿਹਲਾ ਹੁੰਦੇ ਫਿਰ ਤੁਹਾਨੂੰ ਅਪਡੇਟ ਦਿੰਦਾ ਇੱਥੇ ਬਣਿਆ ਕੀ ਹੋਏ ਤੇ ਬਹੁਤ ਉਹ ਵਾਪਸ ਮੁੜ ਗਿਆ ਉਹ ਕਟਾ ਲਈ ਜਾਂਦਾ ਜੀ ਇਹ ਜੀ ਲੋਡ ਤੁਹਾਨੂੰ ਕਰਾਉਂਦੇ ਦੱਸਦੇ ਆ ਕਿਵੇਂ ਇੱਧਰ ਦਾ ਮੂੰਹ ਕਰੀ ਥੱਲੇ ਰੱਖੀ ਅੱਧਾ ਕਿੱਧਰ ਗਿਆ ਇੱਧਰ ਉਹ ਹੁਣ ਕੀ ਕਰਨਗੇ ਅੱਧਾ ਉਹ ਗਿਆ ਤੇ ਅੱਧੇ ਉਹ ਗਿਆ ਪਿੱਛੇ ਆਉਂਦੇ ਪਏ ਦੋਸਤੋ ਹੁਣ ਤੁਹਾਨੂੰ ਅਪਡੇਟ ਦਿੰਦਾ ਵਾ ਹੋਇਆ ਕੀ ਸੀ ਫਿਰ ਦੋਸਤੋ ਜਿੱਦਾਂ ਤੁਹਾਨੂੰ ਪਤਾ ਆਪਾਂ ਸ਼ਹਿਰੋਂ ਹੋ ਕੇ ਆਏ ਘਰ ਆਏ ਤਾਂ ਮੈਂ ਮੋਬਾਈਲ ਨੂੰ ਲਾਤਾ ਚਾਰਜਿੰਗ 'ਤੇ ਉਸ ਤੋਂ ਬਾਅਦ ਮੈਂ ਆ ਚੁੱਕਿਆ ਡੇਰੇ ਆਇਆ ਹੀ ਆ ਅਤੇ ਜਨਾਬ ਇਤਨੀ ਤੂਫਾਨੀ ਬਾਰਿਸ਼ ਇਤਨੀ ਤੇਜ਼ ਔਰ ਤੂਫਾਨੀ ਬਾਰਿਸ਼ ਜਿਹੜਾ ਤੁਹਾਨੂੰ ਮੈਂ ਕਦੀ ਅਗਾਹ ਨਹੀਂ ਕਰ ਸਕਿਆ ਯਾਨੀ ਕਿ ਮੈਂ ਅੱਜ ਕਹਿ ਲਓ ਕਿ ਲਾਈਫ 'ਚੋਂ ਪਹਿਲੀ ਵਾਰੀ ਇਤਨੀ ਤੂਫਾਨੀ ਬਾਰਿਸ਼ ਦੇਖੀ ਪਰ ਹਾਲ ਕੋਈ ਸੀਨ ਅਸੀਂ ਬਾਰਿਸ਼ ਦਾ ਚੱਕ ਰਿਹਾ ਜ਼ਮੀਨ ਨਾਲ ਬੰਜਰ ਜ਼ਮੀਨਾਂ ਦੇ ਵਿੱਚ ਪਾਣੀ ਉੱਗ ਚੁੱਕਿਆ ਅਤੇ ਬਰਹਾਲ ਇੱਥੋਂ ਪਾਣੀ ਕੱਢਿਆ ਵੀ ਆ ਤਾਂ ਇੱਥੇ ਹੀ ਪਾਣੀ ਰੁਕਿਆ ਹੋਇਆ ਉਹ ਅੱਗੇ ਹੀ ਪੂਰੀ ਸੜਕ ਭਰੀ ਪਈ ਸਾਰੀ ਪਾਣੀ ਦੀ ਆਪਣੇ ਪੱਠੇ ਜਿਹਨਾਂ ਨੂੰ ਆਪਾਂ ਕਦੇ ਪਾਣੀ ਨਹੀਂ ਲਾਇਆ ਯਾਨੀ ਕਿ
ਪਲਾੜ ਕਾਫੀ ਦੇਰ ਦਾ ਸੁੱਕਾ ਹੋਇਆ ਸੀਗਾ, ਉਸ ਨੂੰ ਪਾਣੀ ਲਾਇਆ, ਉਸ ਦੇ ਵਿੱਚ ਪਾਣੀ ਖੜਾ ਜਨਾਬ, ਬਹੁਤ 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 ਜ਼ਿਆਦਾ ਬਾਰਿਸ਼ ਪਈ, ਤੂਫਾਨੀ ਬਾਰਿਸ਼। ਆ ਚੈੱਕ ਕਰੋ ਆਹ ਜ਼ਮੀਨਾਂ ਦੇ ਵਿੱਚ ਕਦੀ ਵੀ, ਯਾਨੀ ਕਿ ਮੱਕੀ ਵਾਲੀ ਜ਼ਮੀਨਾਂ ਵਿੱਚ ਪਾਣੀ ਨਹੀਂ ਕਦੀ ਖੜਾ ਹੋਇਆ। ਤੁਸੀਂ ਅੰਦਾਜ਼ਾ ਲਾ ਲਓ ਇਸ ਜਗ੍ਹਾ ਤੋਂ ਕਿ ਇੱਥੇ ਮੱਕੀ ਵਾਲੀ ਜ਼ਮੀਨ ਆ, ਪਾਣੀ ਕਿੰਨੀ ਦੇਰ ਦਾ ਹੋ ਚੁੱਕਿਆ ਲਾਏ ਨੂੰ, ਅਤੇ ਪਰ ਇੱਥੇ ਵੀ ਪਾਣੀ ਪਾਣੀ ਸਾਰਾ ਜਨਾਬ ਪਾਣੀ ਪਾਣੀ ਖੜਾ। ਅਤੇ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾ ਲਓ ਵੀ ਪਾਣੀ ਕਿਤਨਾ ਜ਼ਿਆਦਾ ਹੈ। ਆਪਾਂ ਮੈਂ ਪਿੰਡੋਂ ਹੁਣੇ ਹੋ ਕੇ ਆਇਆ ਮੋਬਾਈਲ ਲੈ ਕੇ, ਅਤੇ ਮੈਂ ਕਿਹਾ ਅਪਡੇਟ ਦੇਵਾਂ। ਅਤੇ ਬਰਹਾਲ ਜਨਾਬ ਪਿੰਡ 'ਚ ਰਸਤੇ ਦੀ ਜਿਹੜੀ ਅਪਡੇਟ ਆ ਉਹ ਇੱਕ ਤਾਂ ਚੱਲੀ ਤੂਫਾਨੀ ਹਨੇਰੀ, ਉਸ ਵਜ੍ਹਾ ਤੋਂ ਚੈੱਕ ਕਰੋ ਮਾਮੂ ਸਲੀਮ ਦੇ ਸਾਰੇ ਪੱਠੇ ਏ ਟੂ ਜ਼ੈਡ ਸਾਰੇ ਪੱਠੇ ਡਿੱਗ ਗਏ। ਅਤੇ ਬਰਹਾਲ ਆਹ ਸੀਨ ਚੈੱਕ ਕਰੋ, ਆਹ ਊਂਟ ਉਹੀ ਜਿਹੜੇ ਰਾਹ 'ਚ ਆਪਾਂ ਕੈਮਲ ਦੇਖੇ ਸੀਗੇ, ਸਾਨੂੰ ਆਏ ਨੂੰ ਤਕਰੀਬਨ 3 ਤੋਂ 4 ਘੰਟੇ ਹੋ ਚੁੱਕੇ ਆ, ਜ਼ਿਆਦਾ ਹੀ ਹੋ ਚੁੱਕੇ ਆ, ਯਾਨੀ ਕਿ ਘਰ ਆ ਕੇ ਸੁੱਤੇ ਹੀ ਰਹੇ, ਫਿਰ ਬਾਅਦ 'ਚੋਂ ਡੇਰੇ ਆਏ, ਅਤੇ ਇਹ ਵਿਚਾਰੇ ਹੁਣ ਪਹੁੰਚੇ ਇੱਥੇ। ਆਹ ਦੇਖੋ ਕੈਮਲ ਜਿਹੜੇ ਆਪਾਂ ਰਸਤੇ ਦੇਖੇ ਸੀ, ਤੁਹਾਨੂੰ ਪੱਠੇ ਦਿਖਾ ਦੀਆਂ, ਤੁਸੀਂ ਇਹਨਾਂ ਨੂੰ ਝੂਠ ਬੋਲਣਾ, ਪਰ ਹਵਾ ਇਤਨੀ ਜ਼ਿਆਦਾ ਚੱਲੀ, ਇਤਨੀ ਜ਼ਿਆਦਾ ਹਵਾ ਚੱਲੀ, ਔਰ ਇਤਨਾ ਜ਼ਿਆਦਾ ਨੇਰ ਔਰ ਬਾਰਿਸ਼ ਬਹੁਤ ਸ਼ਿੱਦਤ ਦੇ ਨਾਲ ਪਈ ਆ। ਆਹ ਚੈੱਕ ਕਰੋ ਜਨਾਬ, ਇਹਦੇ ਵਿੱਚ ਵੀ ਪਾਣੀ ਖੜਾ ਉਸੇ ਤਰੀਕੇ, ਅਤੇ ਦੂਸਰੇ ਨੰਬਰ 'ਤੇ ਆਹ ਪੱਠਿਆਂ ਦੀ ਕੰਡੀਸ਼ਨ, ਆਹ ਪੱਠੇ ਤੁਹਾਡੇ ਸਾਹਮਣੇ, ਆ ਦੇਖੋ ਸਾਰੇ ਵੇਸਟ ਚੁੱਕੇ, ਇਤਨੇ ਇਤਨੇ ਸੀਗੇ ਚੰਗੇ ਚੰਗੇ ਵੱਡੇ ਵੱਡੇ, ਉਹ ਵੇਖੋ ਪਿੱਛੇ ਤਾਂ ਹੀ ਉਹ ਸਾਰਾ ਜਾਣੇ ਕਿਹੜਾ ਪੱਠਿਆਂ ਦਾ ਖਤਮ ਹੋ ਚੁੱਕੇ, ਸਾਰਿਆਂ ਦੀ ਸਾਰੇ ਡਿੱਗ ਚੁੱਕੇ, ਇਹ ਨਹੀਂ ਹੁਣ ਖੜੇ ਹੋ ਸਕਦੇ। ਅਤੇ ਬਰਹਾਲ ਦੇਖਦੇ ਹਾਂ, ਸੁਣਾ ਬਈ ਅਰਸਲਾਨ ਨੂੰ ਵੀ ਆ ਚੁੱਕਿਆ ਵਾ ਦੇਖਣ, ਵਿਊ ਕਰਨ ਫਸਲਾਂ ਦਾ, ਅਤੇ ਆਪਾਂ ਦੇਖਦੇ ਹਾਂ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਭੈਣ ਕਿੰਨੀ ਬਾਰਿਸ਼ ਪਈ ਆ। ਆਹ ਜਨਤਿਆ ਕਰੋ ਜਨਾਬ, ਇਹ ਗੁੱਲ ਪੈ, ਅਤੇ ਇੱਥੇ ਵੀ ਉਸ ਤਰੀਕੇ ਸਾਰਾ ਪਾਣੀ ਖੜਾ। ਆਓ ਜਨਾਬ ਜਾ ਕੇ ਧਾਰਾਂ 'ਚ ਆਉਂਦੇ ਹਾਂ ਅਤੇ ਚੱਲਦੇ ਹਾਂ। ਦੋ ਘੰਟੇ ਲਗਾਤਾਰ ਬਾਰਿਸ਼ ਪੈਂਦੀ ਰਹੀ, 2 ਘੰਟੇ ਪੂਰੇ ਬਾਰਿਸ਼ ਪੈਂਦੀ ਰਹੀ, ਜਿਹੜੇ ਲੋਕਾਂ ਦੀਆਂ ਜਿਹੜੇ ਮੱਖੀਆਂ ਪਈਆਂ ਸੀਗੀਆਂ ਖੇਤਾਂ ਦੇ ਵਿੱਚ ਉਹ ਤਾਂ ਤੈਰ ਗਈਆਂ ਹੋਣੀਆਂ ਪੂਰੀਆਂ। ਅਤੇ ਦੋਸਤੋ ਹੁਣ ਟਾਈਮ ਹੋ ਚੁੱਕਿਆ ਆਪਣਾ ਵਾਪਸ ਜਾਣ ਦਾ, ਯਾਨੀ ਕਿ ਘਰ ਜਾਣ ਦਾ। ਹੁਣ ਰਸਤੇ ਤੁਹਾਨੂੰ ਟੋਰ ਦਿੰਦੇ ਹਾਂ ਕਿ ਰਸਤੇ ਦੀ ਕੀ ਅਪਡੇਟ ਆ, ਯਾਨੀ ਕਿ ਰਸਤੇ 'ਚ ਕਿਤਨਾ ਕਿ ਇਹ ਕਿਚੜ ਵਗੈਰਾ ਹੋ ਚੁੱਕਿਆ। ਲਗਾਤਾਰ ਤਕਰੀਬਨ ਅੰਦਾਜ਼ਨ ਵਾਹਵਾ ਚੇਂਜ ਹੋ ਚੁੱਕੀ ਆ, ਯਾਨੀ ਕਿ ਇੱਥੋਂ ਆਪਾਂ ਨੂੰ ਆਏ ਨੂੰ, ਅਤੇ ਦੇਖਦੇ ਹੁਣ ਹਜੇ ਤੱਕ ਪਾਣੀ ਖੜੋਤਾ ਜਾਂ ਨਹੀਂ ਖੜੋਤਾ। ਸੋ ਆ ਜਾਓ ਚੱਲਦੇ ਹਾਂ, ਲਓ ਜਨਾਬ ਕਰੋ ਨਜ਼ਾਰੇ ਸਾਈਡਾਂ ਦੇ, ਅਤੇ ਇੱਥੇ ਜਨਾਬ ਸਾਈਡਾਂ ਵਿਊ ਕਰ ਸਕਦੇ, ਅਤੇ ਬਾਰਿਸ਼ ਵੀ ਹੋਇਆ ਤਾਂ ਕਿਤਨਾ ਕੀਚੜ ਕੀਚੜ ਹੋ ਚੁੱਕਿਆ ਵਾ। ਲਈ ਦੋਸਤੋ ਕਰੋ ਵਿਊ ਜਨਾਬ ਬਾਰਿਸ਼ ਦਾ। ਸੋ ਦੋਸਤੋ ਅੱਜ ਦਾ ਵਲੋਗ ਦਾ ਕਰਦੇ ਆਪਾਂ ਐਂਡ, ਉਮੀਦ ਕਰਾਂਗੇ ਇਹਦਾ ਵਲੋਗ ਕਾਫੀ ਇੰਟਰਸਟਿੰਗ, ਮਜ਼ੇਦਾਰ ਔਰ ਕਾਫੀ ਫਾਇਦਾ ਬਣਿਆ। ਸੋ ਦੋਸਤੋ ਜਿਹੜਾ ਘਬਰਾਈ ਸੀ ਯੂਟਿਊਬ ਚੈਨਲ 'ਤੇ ਆਇਆ ਨਵਾਂ, ਪਲੀਜ਼ ਲਾਈਕ ਕਮੈਂਟ ਸ਼ੇਅਰ ਐਂਡ ਸਬਸਕ੍ਰਾਈਬ। ਸੋ ਅੱਲਾ ਹਾਫਿਜ਼, ਲਾਜ਼ਮੀ ਲਾਈਕ ਕਰ ਦਿਓ।